ਲਓ ਜਨਾਬ, ਅੱਜ ਦੀ ਵੀਡੀਓ ਬੜੀ ਇਨਫੋਰਮੇਸ਼ਨ ਵੀਡੀਓ ਹੈ। ਜਦੋਂ ਮੋਟਰਸਾਈਕਲ ਦੇ ਉੱਤੇ ਵਜ਼ਨ ਪਾਈਏ ਤੇ ਉਦੋਂ ਆ ਪਿਛਲੇ ਟਾਇਰ ਦੇ ਨਾਲ ਪਿਛਲਾ ਮਰਗਾੜ ਜਦੋਂ ਰਗੜੀਂਦਾ ਘੀਂ ਦੀ ਆਵਾਜ਼ ਦਿੰਦਾ, ਖੜਖੜ ਦੀ ਆਵਾਜ਼ ਦਿੰਦਾ ਤੇ ਫਿਰ ਸਾਡੇ ਜਿਹੜੇ ਗਾਹਕ ਭਰਾ ਸਿੱਧੇ ਸਾਦੇ ਹੁੰਦੇ ਨੇ ਉਹ ਸਮਝਦੇ ਨੇ ਕਿ ਇਹਦੇ ਪਿਛਲੇ ਸ਼ਾਖ ਖਰਾਬ ਹੋ ਗਏ ਨੇ, ਜਿੰਦੀ ਵਜ੍ਹਾ ਤੋਂ ਘੀਂ ਕਰ ਰਿਹਾ ਤੇ ਉਹ ਪਿਛਲੇ ਸ਼ਾਖ ਕਿਸੇ ਮਕੈਨਿਕ ਨੂੰ ਚੈੱਕ ਕਰਾਉਂਦੇ ਨੇ ਤੇ ਫਿਰ ਸਾਡੇ ਮਕੈਨਿਕ ਭਰਾ ਕੁਝ ਇੰਜਦੇ ਨੇ ਉਹ ਜੋ ਨੁਕਸ ਹੁੰਦਾ ਉਹ ਨੁਕਸ ਨੂੰ ਨਹੀਂ ਕੱਢਦੇ। ਉਹ ਪਿਛਲੇ ਸ਼ਾਹਾਂ ਦੇ ਸਪਰਿੰਗ ਬਦਲਦੇ ਰਹਿੰਦੇ ਨੇ, ਪੰਪ ਬਦਲ ਦਿੰਦੇ ਨੇ, ਲੇਕਿਨ ਉਹ ਨੁਕਸ ਉੱਥੇ ਹੀ ਰਹਿੰਦਾ, ਨੁਕਸ ਫਿਰ ਵੀ ਨਹੀਂ ਸਹੀ ਹੁੰਦਾ। ਇਸ ਵਾਸਤੇ ਜਨਾਬ ਅੱਜ ਮੈਂ ਤੁਹਾਨੂੰ ਦੱਸਣਾ ਉਹ ਨੁਕਸ ਕੀ ਹੁੰਦਾ। ਉਹ ਨੁਕਸ ਇਹ ਹੁੰਦਾ ਜਨਾਬ, ਚੈਨ ਟਾਈਟ ਕਰਕੇ ਵੀਲ ਫੁੱਲ ਪਿੱਛੇ ਹੋ ਜਾਂਦਾ ਤੇ ਜਦੋਂ ਵੀਲ ਫੁੱਲ ਪਿੱਛੇ ਹੋ ਜਾਂਦਾ ਤੇ ਉਦੋਂ ਟਾਇਰ ਦੇ ਵਿੱਚ ਤੇ ਮਰਗਾੜ ਦੇ ਵਿੱਚ ਜਿਹੜਾ ਵਾਇਆ ਹੁੰਦਾ ਉਹ ਘਟ ਜਾਂਦਾ ਤੇ ਉਹਦੀ ਵਜ੍ਹਾ ਤੋਂ ਉੱਤੇ ਜਦੋਂ ਵਜ਼ਨ ਪਾਈਏ ਤੇ ਉਹ ਫਿਰ ਟਾਇਰ ਦੇ ਨਾਲ ਮਰਗਾੜ ਰਗੜੀਂਦਾ। ਇਸ ਵਾਸਤੇ ਜਨਾਬ ਜਦੋਂ ਵੀ ਤੁਹਾਡਾ ਕੋਈ ਇਹੋ ਜਿਹਾ ਮਸਲਾ ਬਣੇ ਤੇ ਸਭ ਤੋਂ ਪਹਿਲੇ ਇਹਦਾ ਚੈਨ ਚੈੱਕ ਕਰਾਇਆ ਕਰੋ। ਅਗਰ ਚੈਨ ਦੀ ਘੁਰੀ ਨਿਕਲਣ ਵਾਲੀ ਹੋਵੇ ਤੇ ਇਹਦੀ ਚੈਨ ਦੀ ਘੁਰੀ ਕਢਾ ਦਿਆ ਕਰੋ। ਇਹ ਚੈੱਕ ਕਰ ਸਕਦੇ ਹੋ ਤੁਹਾਡੇ ਸਾਹਮਣੇ। ਇਸ ਮੋਟਰਸਾਈਕਲ ਦਾ ਵੀ ਇਹੀ ਮਸਲਾ ਸੀ ਤੇ ਇਹ ਵਿਚਾਰੇ ਪਿਛਲੇ ਸ਼ਾਹਾਂ ਦੇ ਸਪਰਿੰਗ ਵੀ ਪਵਾ ਕੇ ਆਏ ਨੇ ਤੇ ਮੇਰੇ ਕੋਲ ਆਏ ਨੇ ਤੇ ਮੈਨੂੰ ਆਂਦੇ ਨੇ ਉਸਤਾਦ ਜੀ ਅਸੀਂ ਤੇ ਸਪਰਿੰਗ ਵੀ ਪਵਾਏ ਆ ਤੇ ਇਹ ਟਾਇਰ ਹਜੇ ਵੀ ਇਹ ਮਰਗਾੜ ਨਾਲ ਰਗੜੀਂਦਾ ਹੈ, ਚੈੱਕ ਕਰੋ। ਤੇ ਮੈਂ ਚੈੱਕ ਕਰਕੇ ਉਹਨਾਂ ਨੂੰ ਦੱਸਿਆ, ਮੈਂ ਭਾਈ ਇਹਦੀ ਚੈਨ ਦੀ ਘੁਰੀ ਕਢਾਓ ਤੇ ਇਨਸ਼ਾਅੱਲਾ ਬਿਲਕੁਲ ਸੈੱਟ ਹੋ ਜਾਏਗਾ। ਤੇ ਇਹਦੀ ਜਨਾਬ ਚੈਨ ਦੀ ਘੁਰੀ ਕੱਢੀਏ ਤੇ ਉਹ ਹੀ ਮੋਟਰਸਾਈਕਲ ਬਿਲਕੁਲ